बादल वाले तो फेल हो चुके हैं, तो फिर कैप्टन भी फेल हो चुके हैं। नवी सरकार की चीज़ है किसानों मूहरे जो अड़ गए कि शटर छड़ देंगे ने फटाफट, फिर 10 मिनट बाद फिर चक लेंगे ने। हाँ जी असीं एक दिन मांगदे आ, सो तो वह एक दिन तो सानू पूरा दिया करो, तुसीं एक दिन तो साडे नाल मोढ़े नाल मोढ़ा ला के खड़ो। वह जाण बुझ के क्यों पंगे ले रहे हैं, जाण दे अब आराम नाल टिके रहन घरे आ, किसानां दा सहयोग देण। एक दिन ना कोई काम उहनां दा घाटा नहीं पैंदा, ना अमीर बन लगे एक दिन च, ना कंगाल बन लगे। सत श्री अकाल, RMB टैलीविजन देख रहे हो तुसीं, मैं हाँ जस करेवाल। 27 सितंबर की कॉल SKM वालों भारत बंद की दी गई आ। तुसीं PCR जिहड़ी आ पुलिस की जरूर देखी होनी, अज तुहानूं असीं किसानां दी PCR दिखावांगे। बाई हुरे असीं बठिंडे दे विच फिर रहे सी, बठिंडे दे विच बाई हुरे जिहड़े आ दुकानां बंद करवा रहे आ। एक किसानां ने वड्डी गल आखी सी कि असीं धक्के नाल दुकानां किसे तों जिहड़ियां बंद नहीं करवाउणियां, सिर्फ होका जिहड़े आ बाई हुरे दे रहे आ। तो जिहड़ियां जिहड़ियां दुकानां वाले देखदे जिवें पुलिस वालिआं नूं देख के नहीं शटर सट लैंदे हुंदे, बहुता तां बाज़ार बंद आ पर जिन्ना कु खुल्ला उह वी बाई हुरां नूं देख के जिहड़ा शटर सट लैंदा। बाई जी की नाम आ? मेरा नाम कुलवीर सिंह जी। किसान यूनियन टकौंदा? किसान यूनियन सिद्धूपुर जी। सिद्धूपुर। अच्छा, मतलब अज जिहड़ा भारत बंद दा सद्दा आ हर एक वर्ग के लिए है ना, हालांकि चलो हॉस्पिटल जो मैडिकल सेवावान जड़िया ने खुलिया ने, पर असी फिर भी जिम्मे असी भी पूरे जो शहर का चक्कर मारे पर हाले भी जड़िया दुकाना खुलिया ने, पर जो एक थोड़ी गड्डी देख लें तो बंद कर देंगे। बिल्कुल। हाँ जी बाई जी, तकरीबन आंगू तो बाजार सारे बंद ने। सारे का बहुत बहुत धन्यवाद, पर कुछ कु लोग हाले भी दुकाना खोली बैठे ने। असी जदों सारे शहर के असी लॉसमेंट कर रहे हैं PCR, तो साड़ी छोटी PCR है किसानों की जी, जिमें जिमें असी जा रहे हैं सानू देख के ए बंद कर रहे हैं दुकाना भी, जिमें पुलिस वाले देख के बाई जी भाज देंगे उस सार। असी सिर्फ हाथ जोड़ के बेनती कर रहे हैं भी बाई जी सिर्फ एक दिन सोथों मंगया भी एक दिन साडा सहयोग दिओ। नाल दी नाल बेनती साडी इह है कि दुकाना बंद करके दुकाना के मूहरे नहीं बैठना, आपके घर नहीं जाना बाई जी। जिथे भी नेड़े तेड़े संघर्ष चलता धारना लगे बाई जी, उत्थे जाओ फिर ही पता लगू भी संघर्ष कहिंदे किनू ने। होंद की लड़ाई अपनी बाई जी, इन्हां नूं असी बारी बारी यही कह रहे हैं कि हुण अपनी लड़ाई वीरे ये रोटी की लड़ाई है, ये किसान की लड़ाई नहीं, ये मजदूर की नहीं, ये दुकानदार की नहीं, अपने सारे की इकट्ठी लड़ाई है। क्योंकि जिथे रोटी आ गई बाई, रोटी तो बिना आपां कोई नहीं रह सकदा। सो हुण अपनी रोटी की लड़ाई आ, यही बार बार सारे भरावां नूं बेनती करदे आ, ते सारे स्वीकार भी कर रहे ने, दुकानां नाल दी नाल बंद भी कर रहे ने बाई जी। पर बाई जिवें हुण की लगदा कि क्योंकि जेकर किसानी दे नाल ही सारा व्यापार आ, जेकर व्यापार की गल करिए किसानी दे नाल, जे किसानी बचू तां ही व्यापार बचू, पर फिर भी बंद दे समर्थन, हालांकि समर्थन बहुत मिल रहा पर विचे विच बहुत जिहड़े दुकान नहीं कर रहे, एक ही चीज़ है ये बाई जी उन्हां दी सोचन शक्ति ते आ भी क्यों नहीं कर रहे है ना जी, यही चक्कर है। लगभग जे आप परसेंटेज के हिसाब ना देखिए तो 90% बठिंडा सारा बंद है बाई जी, 10% हो सकता भी खुला हो जिमें जिमें जा रहे हैं। मान लो जे कितने 100 दुकान है, वो एक या दो दुकान खुलियां ने, उन्होंने भी असं बेनती कर रहे हैं, वो फिर भी बंद कर रहे हैं। हो सकता उन्होंने मन के पिछले की, पर जो असं उन्होंने बेनती कर रहे हैं नाल दी नाल दुकान बढ़ा के सानू यही कह रहे हैं बाई जी, असं अंदोलन के ही जावे, साडा शुरू तो समर्थन है अंदोलन के नाल। असी भी उन्होंने ये आख्या भी बाई सानू पता सोडिया भी जिम्मेवारियां ने, तुसीं नहीं जा सकते दुकाना वगैरह ने, पर जो असी एक दिन मांगते हैं सो तो वो एक दिन तो सानू पूरा दिया करो, तुसीं एक दिन तो साडे नाल मोढ़े नाल मोढ़ा ला के खड़ो, साडे नाल ही क्योंकि अपना सारिआं दा बाई जी। उही पहला भी मैं तुहानूं कहा भी ये रोटी की लड़ाई अपनी जी, क्योंकि रोटी आप हर एक बंदा खाता आपके गुरु नूं त्याग के जी। सो जे आप अज भी ना कट्ठे होकर खड़ांगे बाई जी, तो हुण सोच लो बाई जी अंबानी अडानी के हाथ च की कुछ है ना, पेट्रोल दीआं कीमतां ला लो, सरों के तेल दीआं ला लो अडानी कोले ने, पर जे किते वाहिगुरू ना करे बाई जी ये मोर्चा आप ना जिते अंबानी अडानी के हाथ लग गया ना, तो उही गल कहने बाई जी सोच लो भी आप रोटी तो मोहताज हो जाएंगे, तो अपने घर अपने धौं ते गोडा धर के ये आपू घर चो क्ढन। सो हूँ असी बेनती कर रहे हैं भी हूँ अपने को टाइम है बई जी, आप हर एक वर्ग कट्ठे हो गए, आप घर चो निकल के अपने मोर्चे को बुलंद करिए, तो छेती फतेह होकर आईए, क्योंकि अपने भरा ने बई जी 10 महीनों तो दिल्ली दरूहों पर बैठे ने। उही असी इन्हों कह रहे हैं बई जी, एक दिन सोथों मंगया उस दिन पूर्ण समर्थन देने की सानू कृपालता करो जी। अच्छा, बहुती जवानी तो बई जी बाहर जा रही है जी हूँ इतने, क्योंकि जदों के अंदोलन के आख्या कि यार नौजवान तो इतने है नहीं, पर बहुती तो जवानी बाहर तुर गई, जी इतने नौजवानी रही है किसानी जो की सोचती है चक बई गल उ है ना। बहुत ज़्यादा अजक ज़्यादातर हर एक का ही यही माइंड होंगे जो पढ़ रहे हैं भी छेती आप प्लस टू तो बाद IELTS करके बाहर जावे,
क्योंकि बई जी अपने देश का हालात ही यह जो हो चुके है, क्योंकि अपने देश के बेईमानी इन्नी है बई जी, कोई भी आप काम धंधा इतने करते हैं उसकी मेहनत का मुल नहीं मिल रहा। हुण मैं इस गल दे विच गल करदा, पिछले साल भी नरमे खराब होए बई जी, ठीक है, उदों की होया उदों पैसा जिहड़ा नरमे वाले तक आना सी बई जी पहुंचे नहीं, क्योंकि राह च जिहड़े बेईमान बंदे बैठे, आपां इह नहीं कहिंदे वी मुख्यमंत्री माड़ा, क्यों उन्हें उत्थों पैसे पाते गांह दी गांह आ के वह पैसे बई जी जिहड़ियां दे सही नरमे खराब होए सी उन्हां तक पहुंचे नहीं। उही सिस्टम है हुण भी, जिहड़ी जवानी आ उहनूं इह है करना, असीं कम आ इत्थे भी कम करना, जे असीं बाहर जा वड़ांगे तां उत्थे 2 रुपये सानूं बण जाणे, यानी कि मेहनत दा मुल पै जूगा। पर बई जी असीं इही कहिंदे जे आपां अज एकजुट हो के चलांगे, अपना इह मोर्चा फतेह हुंदा है ਤਾਂ ਆਪਣੀ ਮਿਹਨਤ ਦਾ ਮੁੱਲ ਆਪਣੇ ਇੱਥੇ ਆਪਣੇ ਪੰਜਾਬ ਦੇ ਵਿੱਚ ਹੀ ਪਊਗਾ ਪੂਰਾ ਜੀ। ਅੱਛਾ ਬਈ, ਕਿਹੜੀਆਂ ਕਿਹੜੀਆਂ ਸੇਵਾਵਾਂ ਨੂੰ ਜਿਹੜੀ ਖੋਲਿਆ, ਜਿਵੇਂ ਹੁਣ ਸੜਕਾਂ ਬੰਦ ਨੇ, ਕਈ ਰਾਹਗੀਰ ਨੇ ਕਿਸੇ ਨੂੰ ਐਮਰਜੈਂਸੀ ਹੁੰਦੀ ਆ ਜ਼ਰੂਰੀ ਜਾਣਾ ਹੁੰਦਾ, ਉਹ ਕਹਿੰਦੇ ਯਾਰ ਕਿ ਸਾਡਾ ਕੀ ਕਸੂਰ ਆ, ਅਸੀਂ ਤਾਂ ਆਪਦੇ ਅੱਗੇ ਜਿਹੜਾ ਹੈਗਾ ਜਾਣਾ ਸੀ। ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਖੋਲਿਆ ਬਈ ਜੀ? ਖੋਲਦਾ ਮੰਨ ਕੇ ਚੱਲੋ ਐਂਬੂਲੈਂਸ ਹੋ ਗਈ ਜੀ, ਜਾਂ ਕੋਈ ਆਪਦੀ ਪਰਸਨਲ ਗੱਡੀ 'ਤੇ ਆਉਂਦਾ ਹੈ, ਬਿਮਾਰ ਹੈ ਕੋਈ ਘਰ ਜੀ, ਉਸ ਨੂੰ ਲੈ ਕੇ ਜਾਂਦਾ, ਜਾਂ ਜਿਵੇਂ ਮਰਗ ਹੋ ਗਈ ਜੀ, ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਬਾਕੀ ਇਹ ਭਾਈ ਮਰਗ 'ਤੇ ਜਾ ਰਿਹਾ, ਉਹਨਾਂ ਨੂੰ ਵੀ ਛੂਟ ਹੈ। ਜਿਵੇਂ ਵਿਆਹ ਵਾਲੇ ਹੋ ਗਏ ਬਾਈ ਜੀ, ਉਹਨਾਂ ਨੂੰ ਵੀ ਛੂਟ ਹੈ। ਬਸ ਜਿਹੜੀਆਂ ਪਰਸਨ ਨੇ, ਮੰਨ ਲਓ ਜਿਹੜੇ ਦੇ ਮਜਬੂਰੀਆਂ ਨੇ, ਜਿਵੇਂ ਮਰਗ ਹੋ ਗਈ, ਐਂਬੂਲੈਂਸ, ਇਹ ਚੀਜ਼ਾਂ ਨੂੰ ਛੂਟ ਹੈ, ਬਾਕੀ ਸਾਰੀਆਂ ਚੀਜ਼ਾਂ ਪ੍ਰੋਪਰ ਬੰਦ ਨੇ ਜੀ। ਅੱਛਾ, ਇੱਕ ਚੀਜ਼ ਹੋਰ ਦੱਸੋ, ਉੱਤੇ ਜਾ ਕੇ ਬੇਨਤੀ ਨਾਲ ਹੀ ਬੰਦ ਕਰਵਾਉਣੇ ਹੋ ਕਿ ਧੱਕੇ ਨਾਲ ਬੰਦ ਕਰਵਾਉਣੇ ਕਿ ਭਾਈ ਬੰਦ ਕਰੋ, ਅੱਜ ਅਸੀਂ ਭਾਰਤ ਬੰਦ ਦਾ ਜਿਹੜਾ ਹੈਗਾ ਸਕੀਮ ਵੱਲੋਂ ਕਾਲ ਆਈ ਆ ਬਾਈ ਜੀ? ਨਹੀਂ ਨਹੀਂ ਨਹੀਂ, ਧੱਕਾ ਤਾਂ ਬਾਈ ਨਾ ਅੱਜ ਤੱਕ ਕਦੇ ਵੀ ਕੀਤਾ ਨਾ ਕਰਨਾ, ਕਿਉਂਕਿ ਆਪਾਂ ਨੂੰ ਤਾਂ ਇਹ ਹੁੰਦੀ ਹੈ ਆਪਣੇ ਨਾਲ ਭਰਾਵਾਂ ਤੋਂ ਬਾਅਦ ਜੁੜਨ, ਜੇ ਜੁੜਨਗੇ ਆਪਣਾ ਅੰਦੋਲਨ ਕਾਮਯਾਬ ਫੇਰ ਹੀ ਹੋਣਾ ਬਾਈ ਜੀ। ਜਿੰਨਾ ਚਿਰ ਸਾਰੇ ਭਰਾਵਾਂ ਨੂੰ ਸਮਝ ਨਹੀਂ ਆਉਂਦੀ ਨਾ ਕਿ ਆ ਇਹ ਅੰਦੋਲਨ ਹਰ ਇੱਕ ਭਰਾ ਦਾ ਅੰਦੋਲਨ ਹੈ, ਜੇ ਆਪਾਂ ਹਰ ਇੱਕ ਵਰਗ ਇੱਥੇ ਖੜੂਗਾ ਆਪਾਂ ਫੇਰ ਹੀ ਫਤਿਹ ਮੋਰਚਾ ਕਰਾਂਗੇ ਬਾਈ ਜੀ। ਇਹ ਨਹੀਂ ਕਿ ਕੋਈ ਸੋਚੇ, ਦੁਕਾਨਦਾਰ ਸੋਚੇ, ਕਿਸਾਨਾਂ ਦਾ, ਕਿਸਾਨ ਸੋਚਣ, ਮਜ਼ਦੂਰਾਂ ਦਾ, ਇਹ ਆਪਣਾ ਹਰ ਇੱਕ ਵਰਗ ਦਾ ਬਾਈ ਜੀ, ਉਹੀ ਫੇਰ ਗੱਲ ਦੁਹਰਾਉਣਾ। ਇਹ ਅੰਦੋਲਨ ਆਪਣੀ ਹੋਂਦ ਦੀ ਲੜਾਈ, ਆਪਣੀ ਰੋਟੀ ਦੀ ਲੜਾਈ ਆ ਬਾਈ ਜੀ। ਰੋਟੀ ਤੋਂ ਬਿਨਾਂ ਆਪਾਂ ਜਿਉਂਦੇ ਨਹੀਂ, ਅਤੇ ਰੋਟੀ ਹਰ ਇੱਕ ਵਰਗ, ਆਪਣਾ ਹਰ ਇੱਕ ਇਨਸਾਨ, ਯਾਨੀ ਕਿ ਹਰ ਇੱਕ ਇਨਸਾਨ ਦਾ ਅੰਦੋਲਨ ਹੈ ਬਾਈ ਜੀ ਇਹ। ਬਾਪੂ ਜੀ ਵੀ ਸਾਡੇ ਨਾਲ, ਬਾਪੂ ਜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ ਕਿਵੇਂ, ਬਾਈ ਜੀ ਉਰੇ ਸਾਡੇ ਨਾਲ, ਕਿਵੇਂ ਲੱਗਦਾ ਬਾਈ ਜਦੋਂ ਹੁਣ ਜਵਾਨੀ ਵੀ ਅੱਜ ਜਿਹੜੀ ਹੈਗੀ ਆ ਜੇ ਸਾਡੇ ਨਾਲ ਖੜੀ, ਜਿੱਦਾਂ PCR ਕਿਸਾਨਾਂ ਦੀ ਜਿਹੜੀ ਆ, ਲੋਕਾਂ ਨੇ ਜ਼ਰੂਰ ਪਹਿਲੀ ਵਾਰੀ ਦੇਖੀ ਹੁੰਦੀ, ਜਿਹੜੀ ਹੱਥ ਬਣਾ ਕੇ ਜਿਹੜੀਆਂ ਹੈਗੀਆਂ ਨੇ ਦੁਕਾਨਾਂ ਬੰਦ ਕਰਵਾ ਰਹੀ ਹੈ, ਪੁਲਿਸ ਦੀਆਂ PCR ਤਾਂ ਇਹ ਹੁੰਦੀਆਂ ਨੇ ਡੰਡੇ ਨਾਲ ਦੁਕਾਨਾਂ ਬੰਦ ਕਰਾਉਂਦੀਆਂ, ਡੰਡੇ ਨਾਲ ਨਹੀਂ ਜੀ। ਅਸੀਂ ਬੇਨਤੀ ਕਰਦੇ ਹਾਂ ਪਹਿਲਾਂ ਤਾਂ ਵੀ ਬੇਨਤੀ ਕਰਕੇ ਵੀ ਦੁਕਾਨ ਬੰਦ ਰੱਖੋ ਵੀਰ ਭਾਈ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਨਹੀਂ ਬੰਦ ਕਰਦਾ, ਕੱਲ੍ਹ ਨੂੰ ਕੋਈ ਸ਼ਰਾਰਤੀ ਅੰਸਰ ਕੋਈ ਗੜਬੜ ਕਰ ਜਾਵੇ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਫਿਰ ਕਿਸਾਨ ਯੂਨੀਅਨ ਨੂੰ ਬਦਨਾਮ ਕਰੂਗਾ ਕੋਈ ਆ ਕੇ। ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਬੰਦ ਕਰ, ਜੋ ਕਿਹਨਾਂ ਦਾ ਸ਼ਟਰ ਛੱਡ ਦਿੰਦੇ ਨੇ ਫਟਾਫਟ, ਫਿਰ 10 ਮਿੰਟਾਂ ਬਾਅਦ ਫਿਰ ਚੱਕ ਲੈਂਦੇ ਨੇ, ਦੇਖ ਕੇ ਕਿਹਨਾਂ ਛੱਡਦੇ। ਹਾਂਜੀ, ਫਿਰ ਉਹਨਾਂ ਨੂੰ ਆਖਿਆ ਵੀ ਸ਼ਟਰ ਸਿੱਟ ਕੇ ਸਾਡੇ ਨਾਲ ਸੰਯੋਗ ਦਿਓ, ਤੁਸੀਂ ਸੰਯੋਗ ਦਿਓਗੇ ਤੁਹਾਡੇ ਨਾਲ ਵੀ ਖੜਾਂਗੇ, ਸਾਡੇ ਨਾਲ ਵੀ ਖੜੋ ਵੀ। 6-6 ਮਹੀਨੇ ਹੋ ਗਏ, ਸਾਲ ਹੋ ਗਿਆ, ਕਿਸਾਨ ਦੋਨੋਂ ਚੱਲ ਰਿਹਾ, ਦਿੱਲੀ ਦੇ ਬੈਠੇ ਆ, ਕਿੰਨੀਆਂ ਹੋ ਗਈਆਂ ਜਾਨਾਂ ਚਲੀਆਂ ਗਈਆਂ, 600-700, ਅਤੇ ਤੁਸੀਂ ਇੱਕ ਦਿਨ ਨਹੀਂ ਬੰਦ ਕਰ ਸਕਦੇ, ਉਹਨਾਂ ਨੂੰ ਸਾਲ ਹੋ ਗਿਆ। ਬਸ ਇਹੀ ਸਾਡੀ ਅਰਜ਼ ਆ ਜੀ, ਹੋਰ ਕੋਈ ਸਾਨੂੰ ਕੀ ਲੱਗਦਾ ਸੀ ਇੱਕ ਦਿਨ ਮੰਗਦੇ ਆ ਉਦੋਂ ਵੀ ਬਹੁਤੇ, ਕਿਉਂਕਿ ਵਪਾਰੀ ਜਿਹੜਾ ਬਾਈ ਉਹ ਵੀ ਕਿਸਾਨ ਦੇ ਨਾਲ ਵਪਾਰੀ ਸੰਯੋਗ ਦਿੰਦੇ ਆ ਜੀ, ਕਈ ਉਹਦੇ ਵਿੱਚ ਜਾਣ ਬੁੱਝ ਕੇ ਸ਼ਰਾਰਤ ਕਰਦੇ ਆ ਵੀ ਉਹਨਾਂ ਨੂੰ ਚੱਲੀ ਜਾਂਦਾ ਇਹਨਾਂ ਦਾ ਕੰਮ, ਕਿਸਾਨ ਫਿਰਦੇ ਆ ਵੀ ਸਾਰਾ ਜ਼ਮੀਨ ਦੇ ਵਿੱਚ ਤੁਹਾਨੂੰ ਮਿਲੂਗਾ ਕੋਈ ਵੀ ਚੀਜ਼ ਹੈ ਬਾਜ਼ਾਰ 'ਚ ਫਿਰ ਹੀ ਆਊਗੀ, ਜੇ ਕਿਸਾਨ ਲੈ ਕੇ ਆਊਗਾ ਫਿਰ ਹੀ ਤੁਹਾਡਾ ਗੁਜ਼ਾਰਾ ਚੱਲੂਗਾ, ਤਾਂ ਨਹੀਂ ਕਿੱਥੋਂ ਚੱਲੂਗਾ ਜੀ। ਭਾਈ 10 ਮਹੀਨੇ ਹੋ ਗਏ, ਕੀ ਲੱਗਦਾ ਕਿ ਹਲੇ ਸਰਕਾਰ ਕਿਹੜੀ ਟਸ ਤੇ ਅੜੀ ਹੋਈ ਆ, ਕਿਹੜਾ ਇਹੋ ਜਿਹਾ ਗੇਰ ਆ ਜੇ ਆਪਾਂ ਕਹਿ ਲਈਏ, ਕਿਹੜਾ ਗੇਰ ਅੜਿਆ ਪਿਆ ਯਾਰ ਹਜੇ ਤੱਕ? ਹੁਣ ਅਡਮਾਨੀਆਂ ਨੇ ਅਡਾਇਆ ਹੋਇਆ ਜੀ, ਉਹਨਾਂ ਦੀ ਸਰਕਾਰ ਆ, ਉਹਨਾਂ ਨੇ ਖਰੀਦੀ ਹੋਈ ਆ, ਮੋਦੀ ਵਿਕਿਆ ਹੋਇਆ ਉਹਨਾਂ ਦਾ, ਜਦੋਂ ਕਹਿ ਦਿੰਦੇ ਠੇਕਾ ਪੂਰਾ ਹੋ ਗਿਆ ਉਹਨਾਂ ਦਾ, ਮੋਦੀ ਮੰਨ ਜੂਗਾ ਫਿਰ? ਉਹਨਾਂ 'ਚ ਤਾਂ ਮੰਨਦਾ ਨਹੀਂ, ਉਹ ਕੁੱਤੇ ਦੀ ਪੂਛ ਆ ਕਹਿੰਦੇ ਹੁੰਦੇ ਆ, ਬਸ ਉਦੋਂ ਮੰਨ ਜੂਗਾ। ਅੱਛਾ, ਨਵੀਂ ਸਰਕਾਰ ਤੋਂ ਕੀ ਲੱਗਦਾ ਹੁਣ ਜੇ ਕਿਸਾਨੀ ਦੀ ਗੱਲ ਕਰੀਏ, ਕੱਲ੍ਹ ਜਿਹੜੇ ਹੈਗੇ ਨਵੀਂ ਸਰਕਾਰ ਜੀ ਦਾ ਸੰਯੋਗ ਦਊ ਕਿਸਾਨਾਂ ਦਾ, ਫਿਰ ਤਾਂ ਉਹਨਾਂ ਦੇ ਨਾਲ ਆ, ਨਹੀਂ ਤਾਂ ਨਵੀਂ 'ਚ ਇਹ ਵੀ ਕੈਪਟਨ ਵਾਂਗੂ ਫੇਲ ਆ, ਬਾਦਲ ਵਾਲੇ ਤਾਂ ਫੇਲ ਹੋ ਚੁੱਕੇ ਆ, ਅਤੇ ਫਿਰ ਕੈਪਟਨ ਵੀ ਫੇਲ ਹੋ ਚੁੱਕਿਆ, ਨਵੀਂ ਸਰਕਾਰ ਕੀ ਚੀਜ਼ ਆ ਕਿਸਾਨਾਂ ਮੂਹਰੇ ਜਦੋਂ ਅੜ ਗਏ? ਪਰ ਜਦੋਂ ਮੀਡੀਆ ਅੱਗੇ ਆ ਕੇ ਤਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਆਮ ਲੋਕਾਂ ਦਾ ਮੁੱਖ ਮੰਤਰੀ, ਆਮ ਤਾਂ ਐਂ ਕਿਸੇ ਦੇ ਘਰ ਰੋਟੀ ਖਾਣ ਨਾਲ ਨਹੀਂ ਵੀ ਮੈਂ ਉਹਨਾਂ 'ਚ ਆ ਗਿਆ, ਉਹਨਾਂ 'ਚ ਆ ਗਿਆ, ਜਿੰਨਾ ਚਿਰ ਸ਼ਹਿਰ 'ਚੋਂ ਪਿੰਡਾਂ 'ਚੋਂ ਨਸ਼ਾ ਨਹੀਂ ਖਤਮ ਹੁੰਦਾ, ਥਾਣੇਦਾਰਾਂ ਦੇ ਨੱਥ ਨਹੀਂ ਪਾਉਂਦਾ ਵੀ ਥਾਣੇਦਾਰ ਨੂੰ ਕਹੂਗਾ ਵੀ ਭਾਈ ਫਲਾਨਾ ਦਾ ਤੂੰ ਚਾਰਜ ਸੰਭਾਲਤਾ, ਤੂੰ ਇਹਨੂੰ ਮਹੀਨੇ 'ਚ ਮੈਨੂੰ ਰਿਪੋਰਟ ਦੇ ਵੀ ਕੀ ਆ, ਵੱਡੇ ਅਫਸਰ ਫਿਰ ਟੈਲੀਫੋਨ ਕਰਦੇ ਨੇ ਛੱਡ ਦਿੰਦੇ ਨੇ, ਨੱਥ ਪੂਰੀ ਪਾਉਣੀ ਪਊਗੀ ਜੀ, ਫਿਰ ਨਸ਼ਾ ਵੀ ਖਤਮ ਹੋਜੂ, ਸਭ ਚੀਜ਼ ਖਤਮ ਹੋਜੂ। ਜਿਹੜੀ 4.5 ਸਾਲ ਦੇ ਵਿੱਚ ਕੀ ਲੱਗਦਾ ਕਿ ਜਿਹੜੀਆਂ ਉਹ ਵਾਅਦੇ ਉਹ ਗੱਲਾਂ ਲੋਕ ਕਹਿੰਦੇ ਆ ਕਿ 4.5 ਸਾਲਾਂ ਦੇ ਵਿੱਚ ਪੂਰੀ ਨਹੀਂ ਹੋਏ, ਹੁਣ 90 ਦਿਨ ਜਾਂ 100 ਦਿਨ ਬਚੇ ਆ? ਹੋ ਵੀ ਸਕਦਾ ਜੀ 90 ਦਿਨਾਂ 'ਚ, ਜਿਵੇਂ ਇੱਕ ਦਿਨ ਨਿਲ ਕਪੂਰ ਨੇ ਇੱਕ ਦਿਨ ਦਾ ਮੁੱਖ ਮੰਤਰੀ ਬਣਿਆ ਸੀ, ਸਭ ਕੁਛ ਹੋ ਗਿਆ ਸੀ 3 ਮਹੀਨਿਆਂ 'ਚ, ਬਹੁਤ ਕੁਛ ਹੋ ਸਕਦਾ, ਟਾਈਮ ਵੀ ਬਹੁਤ ਹੈ 3 ਮਹੀਨਿਆਂ ਦਾ।
ਕਾਨੂੰ ਤਾਂ ਸਾਨੂੰ ਬਣਾਉਣ ਮੁੱਖ ਮੰਤਰੀ ਕਿਸਾਨ ਯੂਨੀਅਨ ਦੇ ਮੈਂਬਰਾਂ ਨੂੰ ਤੇ ਦੋ ਦਿਨਾਂ 'ਚ ਹੀ ਮੈਂ ਲਾਲ ਕਰਦੇ ਇਹ ਚੀਜ਼ ਤਾਂ ਹੈ ਬਿਲਕੁਲ ਲੱਗਦਾ ਕਿ ਜੇਕਰ ਆਮ ਘਰਾਂ ਦਾ ਮੁੱਖ ਮੰਤਰੀ ਉਹ ਤਾਂ ਆਮ ਲੋਕਾਂ ਦੀ ਗੱਲ ਕਿਸਾਨਾਂ ਦੀ ਗੱਲ ਉੱਪਰ ਉਹ ਵੀ ਮੋਹਰ ਹੈ ਜੀ ਰਬੜ ਦੀ ਮੋਹਰ ਹੈ ਥੋੜ੍ਹਾ ਦਿਨ ਹੀ ਚੱਲੂਗਾ ਉਹਦੀ ਚੱਲਣੀ ਨਹੀਂ ਦਿੰਦੇ ਦਸ ਦਿਨ ਚੱਲੂਗੀ ਉਦੋਂ ਮੁੜ ਕੇ ਫਿਰ ਵੀ ਉਹ ਕੈਪਟਨ ਲੋਕ ਉਹਨੂੰ ਪਸੰਦ ਕਰਨ ਨੂੰ ਹਟ ਜਾਣਗੇ ਸੁਣਨ 'ਚ ਗੱਲ ਆਈ ਆ ਵੀ ਮਾਜਵਾ ਦੇ ਰਿਹਾ ਕਿਸਾਨਾਂ ਦੀ ਡੈਥ ਹੋਈ ਆ ਜਿਹਨਾਂ ਨੂੰ ਉਹਨਾਂ ਨੂੰ ਉਹ ਕਰਤੇ ਨੌਕਰੀ ਦਾ ਵੀ ਵਾਅਦਾ ਕੱਲ੍ਹ ਪੂਰਾ ਕਰ ਗਿਆ ਥੋੜ੍ਹਾ ਬਹੁਤਾ ਬਿਜਲੀ ਦੇ ਬਿੱਲਾਂ ਦਾ ਕਰਦੇ ਜੇ ਫਿਰ ਤਾਂ ਕਾਮਯਾਬ ਹੋ ਸਕਦੀ ਹੈ ਸਰਕਾਰ ਨਹੀਂ ਤਾਂ ਮੁਸ਼ਕਲ ਆ ਜੀ ਅੱਛਾ ਬੰਦ ਦੇ ਕਾਰਨ ਬਹੁਤੇ ਲੋਕ ਆਖ ਦਿੰਦੇ ਕਿ ਯਾਰ ਜਿਹੜੇ ਰਾਹਾਂ ਦੇ ਵਿੱਚ ਅਟਕੇ ਆ ਕਿਸੇ ਨੇ ਚੰਡੀਗੜ੍ਹ ਜਾਣਾ ਕਿਸੇ ਨੇ ਦੂਰ ਜਾਣਾ ਜੀ ਪਹਿਲਾਂ ਕਾਲ ਕੀਤੀ ਹੋਈ ਆ ਵਾਰਨਿੰਗ ਦਿੱਤੀ ਹੋਈ ਆ ਵੀ 19 ਤਰੀਕ ਨੂੰ ਬੰਦ ਰਹੂ ਉਹ ਜਾਣ ਬੁੱਝ ਕੇ ਕਿਉਂ ਪੰਗੇ ਲੈ ਰਹੇ ਆ ਜਾਣ ਦੇ ਆਪਦਾ ਆਰਾਮ ਨਾਲ ਟਿਕੇ ਰਹਿਣ ਘਰੇ ਆ ਕਿਸਾਨਾਂ ਦਾ ਸਹਿਯੋਗ ਦੇਣ ਹੁਣ ਜਿਹੜੇ ਬੰਦੇ ਨੇ ਚੰਡੀਗੜ੍ਹ ਜਾਣਾ ਉਹਨੂੰ ਪਤਾ ਸੁਬਾਹ ਬੱਸ ਅੱਡੇ 'ਚੋਂ ਬੱਸ ਤੁਰ ਪਈ ਕੀ ਪਤਾ ਕੋਟ ਸ਼ਮੀਰ ਰੁਕ ਜੇ ਮੌੜੀ ਰੁਕ ਜੇ ਉਹਨੂੰ ਪਤਾ ਹੋਣ ਦੇ ਵਾਜਬਿਤ ਕਿਉਂ ਜਾਂਦੇ ਆ ਇੱਕ ਦਿਨ ਨਾ ਕੋਈ ਕੰਮ ਉਹਨਾਂ ਦਾ ਘਾਟਾ ਨਹੀਂ ਪੈਂਦਾ ਨਾ ਅਮੀਰ ਬਣਨ ਲੱਗੇ ਇੱਕ ਦਿਨ 'ਚ ਨਾ ਕੰਗਾਲ ਬਣਨ ਲੱਗੇ ਅੱਛਾ ਇੱਕ ਗੱਲ ਮੈਨੂੰ ਹੋਰ ਦੱਸੋ ਜੇ ਕਿਤੇ ਮੋਦੀ ਰਾਹ ਜਾਂਦੇ ਮਿਲ ਗਿਆ ਤਾਂ ਕੀ ਕਹੋਗੇ ਮੋਦੀ ਬਸ ਤੁਹਾਨੂੰ ਪਤਾ ਹੀ ਆ ਫਿਰ ਬਖਸ਼ਿਆ ਤਾਂ ਜਾਂਦਾ ਨਹੀਂ ਆ ਜਦੋਂ ਚੜ ਗਿਆ ਧੱਕੇ ਫਿਰ ਤੁਹਾਨੂੰ ਪਤਾ ਧੌਣ 'ਤੇ ਗੋਡਾ ਹੋਰ ਕੀ ਹੈ ਹੋਰ ਕੁਛ ਨਹੀਂ ਆ ਇੱਕ ਤੁਸੀਂ ਕਿਸਾਨਾਂ ਦੀ ਜੀ ਹਾਂਜੀ ਦੁਨੀਆ ਦੇ ਨਾਂ ਤਾਂ ਹੋਜੂ ਬੰਦੇ ਦਾ ਵੀ ਮੋਦੀ ਇੰਨੇ ਕਿਸਾਨਾਂ ਤੋਂ ਲੋਟ ਆਇਆ ਬੰਦੇ ਨੇ ਇਹਨੇ ਇਕੱਲੇ ਨੇ ਕਾਬੂ ਤਾਂ ਕਰ ਲਿਆ ਕਿਵੇਂ ਬਾਈ ਕਿਵੇਂ ਬਾਈ ਜੀ ਮੇਲੋ ਬੇਬੇ ਨੂੰ ਜਾਣਦੀ ਹੋਵੋਗੇ ਟਿੱਕਰੀ ਬਾਰਡਰ ਵਾਲੇ ਸਾਰਿਆਂ ਦੀ ਬੇਬੇ ਹੈ ਹਾਂ ਸਭ ਤੋਂ ਵਧੀਆ ਤਾਂ ਫਿਰ ਹੋਊ ਜੇ ਬੇਬੇ ਮੇਲੋ ਦੇ ਧੱਕੇ ਚੜ ਜੇ ਮੋਦੀ ਦਾ ਜੀ ਫਿਰ ਉਹ ਦਿਖਾਊਗੀ ਉਹਨੂੰ ਝੱਟ ਵੀ ਹੁੰਦਾ ਕੀ ਹੈ ਪੰਗਾ ਲੈਣ ਦਾ ਮਤਲਬ ਕੀ ਹੈ ਪੰਜਾਬ ਦੇ ਨਾਲ ਜੀ ਅਤੇ ਬਾਕੀ ਬਾਈ ਜੀ ਹੁਣ ਆਪਾਂ ਨੂੰ ਇਹ ਵੀ ਪਤਾ ਹੈ ਹੁਣ ਪਿੱਛੇ ਇਹਦੀ ਗੱਲ ਆਪਾਂ ਨੂੰ ਥੋੜ੍ਹੇ ਦਿਨਾਂ ਦੀ ਅਡਾਨੀ ਦੇ ਮੁੰਦਰਾ ਤੋਂ ਦੇਖੋ ਹੈਰੋਇਨ ਫੜੀ ਗਈ ਆ ਹਾਂਜੀ 21,000-3,000 ਕਿਲੋ ਦੇ ਤਕਰੀਬਨ ਜਿਹੜਾ ਗੋਦੀ ਮੀਡੀਆ ਬਾਈ ਜੀ ਕਿਸੇ ਨੇ ਦਿਖਾਇਆ ਹਜੇ ਤੱਕ ਜੀ ਪੰਜਾਬ ਦੇ ਸਾਰੇ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਉਹ ਸਹੀ ਖਬਰ ਨੂੰ ਮੰਨ ਲਓ ਲੈ ਕੇ ਜਾ ਰਿਹਾ ਲੋਕਾਂ ਤੱਕ ਜੀ ਪਰ ਉਹਨਾਂ ਨੇ ਕਿਸੇ ਨੇ ਨਹੀਂ ਦਿਖਾਇਆ ਜੇ ਭਾਰਤੀ ਕੋਲੋਂ 10 ਗ੍ਰਾਮ ਆਪਣਾ ਗਾਂਜਾ ਫੜਿਆ ਗਿਆ ਸੀ ਤਾਂ ਉਹਨਾਂ ਨੇ ਮੇਨ ਪੁਆਇੰਟ ਹੀ ਬਣਾ ਲਿਆ ਸੀਗਾ ਵੀ ਕੀ ਬਣੂਗਾ ਇੰਡੀਆ ਦਾ ਕੀ ਬਣੂ ਬਾਲੀਵੁੱਡ ਦਾ ਆਏ ਆ ਆਹ ਨਸ਼ਾ ਇਹ ਹੁਣ ਐਂ ਨਹੀਂ ਸਮਝ ਆਉਂਦੀ ਵੀ 10 ਗ੍ਰਾਮ ਵੱਧ ਹੁੰਦਾ ਕਿ 3,000 ਕਿਲੋ ਵੱਧ ਹੁੰਦੀ ਹੈ ਜੀ ਕਿੱਥੇ ਤੁਰਿਆ ਫਿਰਦਾ ਇਹ ਗੋਦੀ ਮੀਡੀਆ ਜੀ ਜੇ ਹੁਣ ਦਿੱਲੀ ਆਉਂਦਾ ਕਹਿ ਦਿੰਦਾ ਵਿਰੋਧ ਕਰਦੇ ਤਾਂ ਹੋਰ ਉਹਦਾ ਕਰੀਏ ਕੀ ਬਾਈ ਜੀ ਕਿਉਂ ਤੁਹਾਨੂੰ ਵੀ ਪਤਾ ਉਹਨਾਂ ਨੇ ਸਿਰਫ ਗਲਤ ਖਬਰਾਂ ਦੇ ਕੋਲੋਂ ਬਣਾ ਬਣਾ ਦਿਖਾਉਣੀ ਹੈ ਜਿਹੜੀ ਅਸਲੀਅਤ ਹੁੰਦੀ ਆ ਉਹ ਤਾਂ ਉਹਨੂੰ ਕਵਰ ਕਰ ਹੀ ਨਹੀਂ ਰਹੇ ਜੀ ਸੋ ਇੱਕ ਵਾਰੀ ਝਾਤ ਜ਼ਰੂਰ ਮਾਰ ਲਿਓ ਕਿਸਾਨਾਂ ਦੀ PCR 'ਤੇ ਕਿਉਂ ਕਿਸਾਨਾਂ ਦੀ PCR ਬਣਾਈ ਆ ਬਾਈ ਹੋਰੇ ਜਿਹੜੇ ਹੈਗੇ ਆ ਹੋਕਾ ਦਿੰਦੇ ਫਿਰਦੇ ਆ ਹਰ ਪੂਰੇ ਬਾਜ਼ਾਰ ਦੇ ਵਿੱਚ ਫਿਰਦੇ ਆ ਇੱਕੋ ਗੱਲ ਆਖਦੇ ਆ ਕਿ ਭਾਈ ਦੁਕਾਨਾਂ ਜਿਹੜੀਆਂ ਨੇ ਉਹ ਜ਼ਰੂਰ ਬੰਦ ਕੀਤੀਆਂ ਜਾਣ ਕਿਉਂਕਿ 27 ਦੇ ਜਿਹੜੀ ਕਾਲ ਸੀਗੀ ਭਾਰਤ ਬੰਦ ਦੇ ਸਮਰਥਨ ਦੀ ਕਾਲ ਜਿਹੜੀ ਹੈਗੀ ਹੈਗੀ ਉਹ SKM ਵੱਲੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਹੈਗੀ ਹੈਗੀ ਦਿੱਤੀ ਗਈ ਆ ਰਿਪੋਰਟਿੰਗ ਦੇ ਨਾਲ ਬਣੇ ਰਹਾਂਗੇ ਹੁਣ ਆਪਣੇ ਦੋਸਤ ਜਸ ਕਰੇਵਾਲ ਦੇ ਉਹ ਇਜਾਜ਼ਤ ਦੇਖਦੇ ਰਹੋ RMB ਟੈਲੀਵਿਜ਼ਨ ਧੰਨਵਾਦ ਜੀ